स्वागत है जी सारिਆਂ ਦਾ ऑनलाइन प्लेटफॉर्म मैक्स ओवरसीज ਤੇ। सो ਆਪਾਂ ਜਿਹੜੇ ਹੈਗੇ ਆ क्यू कार्ड्स डिस्कस कर रहे हैं ਤੇ ਉਸੇ सीरीज ਦੇ ਵਿੱਚ टुडे वी गोना टॉक अबाउट आवर नेक्स्ट क्यू कार्ड। सो देखते हैं कि ਅੱਜ ਦਾ ਆਪਣਾ क्यू कार्ड ਕੀ ਹੈ ਤੇ what we need to discuss in this particular क्यू कार्ड। सो ਆਪਣੇ ਕੋਲ क्यू कार्ड हैगा describe a speech you gave or describe a talk you gave to a group of people। ਤਾਂ ਆਪਾਂ ਨੇ ਕੋਈ ਇਦਾਂ ਦੀ ਸਪੀਚ ਜਾਂ ਕੋਈ ਇਦਾਂ ਦਾ ਟਾਕ ਜਿਹੜਾ ਹੈਗਾ ਡਿਸਕ੍ਰਾਈਬ ਕਰਨਾ ਆ ਜਿਹੜਾ ਆਪਾਂ ਕੁਝ ਲੋਕਾਂ ਦੇ ਸਾਹਮਣੇ ਡਿਸਕ੍ਰਾਈਬ ਕੀਤਾ ਆ, ਕੁਝ ਲੋਕਾਂ ਦੇ ਸਾਹਮਣੇ ਬੋਲਿਆ ਆ, ਹਨਾ। ਉਹ ਸਪੀਚ ਤੁਹਾਡੀ ਕਿਸੇ ਵੀ ਟੌਪਿਕ ਦੇ ਰਿਲੇਟਡ ਹੋ ਸਕਦੀ ਹੈ, that can be on any ਡੇ, ਹਨਾ। ਜਿੱਦਾਂ ਆਪਾਂ ਕਹਿ ਦਿੰਦੇ ਹੈਗੇ ਆ ਚਿਲਡਰਨਸ ਡੇ ਦੇ ਉੱਤੇ ਜਾਂ ਇਨਵਾਇਰਮੈਂਟਲ ਡੇ ਦੇ ਉੱਤੇ ਜਾਂ ਫਿਰ ਮਦਰਸ ਡੇ ਦੇ ਉੱਤੇ, ਫਾਦਰਸ ਡੇ ਦੇ ਉੱਤੇ ਕੋਈ ਵੀ ਇਦਾਂ ਦਾ ਓਕੇਸ਼ਨ ਤੁਸੀਂ ਦੱਸ ਸਕਦੇ ਹੋ ਜਿੱਥੇ ਤੁਸੀਂ ਕੀ ਕੀਤਾ ਆ, ਉਹ ਸਪੀਚ ਡਿਲੀਵਰ ਕੀਤੀ ਆ, ਠੀਕ ਆ। ਫਿਰ ਆਪਣੇ ਕੋਲ ਕਿਉਂ ਕੀਜ਼ ਨੇ when and whom you gave the speech। ਤਾਂ ਮੈਂ when ਦੇ ਵਿੱਚ ਕਹਿ ਸਕਦੀ ਹਾਂ ਕਿ when I was in say 8th grade, ਜਦੋਂ ਮੈਂ 8ਵੀਂ ਕਲਾਸ ਹੁੰਦੀ ਸੀ, ਠੀਕ ਹੈ। ਮੈਨੂੰ ਹਾਲੇ ਵੀ ਯਾਦ ਹੈ ਕਿ ਮੈਂ ਜਦੋਂ 8th grade ਦੇ ਵਿੱਚ ਹੁੰਦੀ ਸੀ ਉਦੋਂ ਮੈਂ ਇੱਕ ਸਪੀਚ ਡਿਲੀਵਰ ਕੀਤੀ ਸੀ ਕਿਹਦੇ ਸਾਹਮਣੇ, ਇਨ ਫਰੰਟ ਆਫ ਮਾਈ ਹੋਲ ਕਲਾਸ, ਹੋਲ ਸਕੂਲ, ਕੁਛ ਵੀ ਕਹਿ ਲਓ ਕਿ ਮੈਂ ਸਾਰੀ ਕਲਾਸ ਦੇ ਸਾਹਮਣੇ ਜਾਂ ਸਾਰੇ ਸਕੂਲ ਦੇ ਸਾਹਮਣੇ ਆਪਣੀ ਜਿਹੜੀ ਹੈਗੀ ਆ ਸਕੂਲ ਦੇ ਸਾਹਮਣੇ ਜਿਹੜੀ ਹੈਗੀ ਆ ਆਪਾਂ ਸਪੀਚ ਡਿਲੀਵਰ ਕੀਤੀ ਸੀਗੀ, ਹਨਾ, ਠੀਕ ਹੈ। ਉਹ ਕਹਿੰਦੇ what was the speech about। ਤਾਂ ਹੁਣ ਤੁਹਾਨੂੰ ਇੱਥੇ ਟੌਪਿਕ ਦੱਸਣਾ ਪੈਣਾ ਹੈ ਕਿ ਸਕੂਲ, ਇੱਥੇ ਮੈਂ ਜਿਵੇਂ ਕਿਹਾ ਕਿ ਸਕੂਲ ਅਸੈਂਬਲੀ ਦੇ ਵਿੱਚ ਜਿਹੜੀ ਹੈਗੀ ਆ ਮੈਂ ਉਹ ਸਪੀਚ ਦਿੱਤੀ ਸੀ ਤੇ ਹੁਣ ਮੈਨੂੰ ਇੱਥੇ ਟੌਪਿਕ ਦੱਸਣਾ ਪੈਣਾ ਹੈ। ਟੌਪਿਕ ਕੁਛ ਵੀ ਕਹਿ ਲਓ, ਮੈਂ ਕਿਹਾ ਵੀ ਮੇਰਾ ਟੌਪਿਕ ਸੀਗਾ ਜੀ এনवायरमेंट। ਇਹਦੇ ਤੇ ਬੋਲਣਾ ਸੌਖਾ ਆ ਕਿਉਂਕਿ ਈਵੀਐਸ ਸਾਰਿਆਂ ਨੇ ਸਕੂਲ 'ਚ ਪੜ੍ਹੀ ਆ, ਹਨਾ। ਤੁਸੀਂ ਈਵੀਐਸ ਦੇ ਵਿੱਚ ਸਾਰੇ ਤਰ੍ਹਾਂ ਦੇ ਪੋਲਿਊਸ਼ਨ ਪੜ੍ਹੇ ਆ ਜੀ, 에ਅਰ ਪੋਲਿਊਸ਼ਨ, ਨੋਇਸ ਪੋਲਿਊਸ਼ਨ, ਵਾਟਰ ਪੋਲਿਊਸ਼ਨ, ਸੋਇਲ ਪੋਲਿਊਸ਼ਨ, ਸੋ ਔਨ। ਤੁਸੀਂ ਉਹਨਾਂ ਬਾਰੇ ਗੱਲ ਕਰ ਸਕਦੇ ਹੋ। ਫਿਰ ਤੁਹਾਨੂੰ ਅਵੇਅਰਨੈਸ ਕਿੱਦਾਂ ਕੀਤੀ ਗਈ ਸਕੂਲ ਦੇ ਵਿੱਚ, ਹਨਾ, ਕਿ ਸਾਨੂੰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹੈਗੇ ਆ ਕਿ ਪਬਲਿਕ ਵਹੀਕਲਸ ਨੂੰ ਯੂਜ਼ ਕਰਨਾ ਚਾਹੀਦਾ ਜੀ, ਸਾਨੂੰ ਟਰੀਜ਼ ਨੂੰ ਕੱਟ ਨਹੀਂ ਕਰਨਾ ਚਾਹੀਦਾ ਜੀ, ਹਨਾ, ਸਾਨੂੰ ਵਾਟਰ ਨੂੰ ਸੇਵ ਕਰਨਾ ਚਾਹੀਦਾ ਆ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਈਵੀਐਸ ਦੀ ਬੁੱਕ ਦੇ ਵਿੱਚ ਪੜ੍ਹੀਆਂ ਸੀ ਉਹ ਸਾਰੀਆਂ ਕਿਊ ਕਾਰਡ 'ਚ ਲਿਆਓ, ਠੀਕ ਆ। ਨਾਲੇ ਤਾਂ ਤੁਹਾਡੀ ਵੋਕੈਬ ਇਹਦੇ 'ਚ ਐਡ ਹੋ ਜਾਊਗੀ। ਜਿੱਦਾਂ ਮੈਂ ਕਿਹਾ ਇਨਵਾਇਰਮੈਂਟਲ ਡੀਗ੍ਰੇਡੇਸ਼ਨ, ਹਨਾ, ਇਨਵਾਇਰਮੈਂਟ ਦਾ ਡੀਗ੍ਰੇਡ ਹੋਣਾ। ਤਾਂ ਹੁਣ ਦੇਖੋ ਇਨਵਾਇਰਮੈਂਟਲ ਡੀਗ੍ਰੇਡੇਸ਼ਨ ਕੀ ਹੋ ਗਿਆ, ਇੱਕ ਵੋਕੈਬ ਦਾ ਵਰਡ ਹੋ ਗਿਆ, ਹਨਾ। ਗ੍ਰੀਨ ਹਾਊਸ ਗੈਸਿਸ, ਆਪਾਂ ਕਾਰਬਨ ਡਾਈਆਕਸਾਈਡ ਨੂੰ ਸਕੂਲ 'ਚ ਪੜ੍ਹਦੇ ਹੁੰਦੇ ਸੀ ਵੀ ਗ੍ਰੀਨ ਹਾਊਸ ਗੈਸ ਹੈ ਜੀ, ਇਹਦੀ ਵਜ੍ਹਾ ਕਰਕੇ ਗਲੋਬਲ ਵਾਰਮਿੰਗ ਹੁੰਦੀ ਆ। ਗ੍ਰੀਨ ਹਾਊਸ ਗੈਸਿਸ, ਅਬਨੋਕਸ਼ੀਅਸ ਗੈਸਿਸ, ਹਾਰਮਫੁਲ ਗੈਸਿਸ, ਹਨਾ। ਕੁਛ ਵੀ ਇਦਾਂ ਦੇ ਵਰਡ ਯੂਜ਼ ਕਰ ਸਕਦੇ ਹੈਗੇ ਆ। ਏਫੋਰੈਸਟੇਸ਼ਨ, ਡੀਫੋਰੈਸਟੇਸ਼ਨ ਦਾ ਆਪੋਜ਼ਿਟ ਹੋ ਗਿਆ। ਡੀਫੋਰੈਸਟੇਸ਼ਨ ਕੀ ਹੋ ਗਿਆ, ਦਰਖਤਾਂ ਨੂੰ ਕੱਟਣਾ। ਏਫੋਰੈਸਟੇਸ਼ਨ ਕੀ ਹੋ ਗਿਆ, ਦਰਖਤ ਲਗਾਉਣੇ ਚਾਹੀਦੇ ਆ, ਹਨਾ। ਤਾਂ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਕੀ ਕਰ ਸਕਦੇ ਹੈਗੇ ਆ, ਐਡ ਕਰ ਸਕਦੇ ਹਾਂ। ਇਹ ਤੁਹਾਡੀ ਵੋਕੈਬ ਦੇ ਵਰਡਸ ਹੋ ਗਏ। ਤਾਂ ਕੁੱਲ ਮਿਲਾ ਕੇ ਜਿਹੜਾ ਕੁਛ ਵੀ ਈਵੀਐਸ ਦੀ ਬੁੱਕ ਦੇ ਵਿੱਚ ਪੜ੍ਹਿਆ ਸੀ, ਵੀ ਆਰ ਗੋਇੰਗ ਟੂ ਐਡ ਆਲ ਦੈਟ ਸਟਫ ਇਨ ਦਿਸ ਪਰਟੀਕੂਲਰ ਕਿਊ ਕਾਰਡ। ਤੇ ਤੁਸੀਂ ਸਿਰਫ 2 ਮਿੰਟ ਬੋਲਣਾ ਆ, ਹਨਾ। ਸੋ ਆਪਣੇ ਕੋਲ ਕੰਟੈਂਟ ਬਹੁਤ ਜ਼ਿਆਦਾ ਹੈਗਾ ਤੇ ਬੋਲਣ ਲਈ ਟਾਈਮ ਤੁਹਾਡੇ ਕੋਲ ਰੈਲੇਟਿਵਲੀ ਬੜਾ ਹੀ ਘੱਟ ਹੈਗਾ। ਤਾਂ ਮੈਂ ਦੱਸਤਾ ਕਾਹਦੇ ਬਾਰੇ ਸੀਗੀ, এনवायरमेंट ਬਾਰੇ ਸਪੀਚ ਸੀਗੀ। ਔਰ ਮੈਂ ਦੱਸ ਸਕਦੀ ਹਾਂ ਕਿ ਆਈ ਹੈਵ ਡਿਲੀਵਰਡ ਦਿਸ ਸਪੀਚ ਔਨ ਦ ਵਰਲਡ এনवायरमेंटल ਡੇ, ਸੌਰੀ ਵਰਲਡ এনवायरमेंट ਡੇ। ਕਦੋਂ ਹੁੰਦਾ ਜੀ ਵਰਲਡ এনवायरमेंट ਡੇ? 5 ਜੂਨ ਨੂੰ, ਠੀਕ ਹੈ। ਤਾਂ ਆਪਾਂ ਦੱਸ ਸਕਦੇ ਹੈਗੇ ਆ ਕਿ 5 ਜੂਨ ਨੂੰ ਸਕੂਲ ਦੀ ਅਸੈਂਬਲੀ ਦੇ ਵਿੱਚ ਜਿਹੜੀ ਹੈਗੀ ਆ ਮੈਂ ਇਹ ਸਪੀਚ ਡਿਲੀਵਰ ਕੀਤੀ ਸੀ ਜਿਹੜੀ ਕਿ ਕਾਹਦੇ ਬਾਰੇ ਸੀਗੀ, এনवायरमेंट ਦੇ ਬਾਰੇ ਵਿੱਚ ਸੀਗੀ। why you gave the speech। ਤਾਂ ਤੁਸੀਂ ਕਹਿ ਸਕਦੇ ਹੈਗੇ ਹੋ ਕਿ at that time I was really we can say that I was really into protecting the environment and I wanted to tell my peers about how we should protect the environment and what type of steps we should take in order to protect the environment or protect the surrounding। ਤਾਂ ਮੈਂ ਦੱਸਦਾ, ਮੈਂ ਕਿਹਾ ਵੀ ਮੈਂ ਅਵੇਅਰਨੈਸ ਸਪਰੈਡ ਕਰਨਾ ਚਾਹ ਰਹੀ ਸੀ ਔਰ ਇਹ ਇੱਕ ਰੀਜ਼ਨ ਸੀਗਾ ਜਿਹਦੀ ਵਜ੍ਹਾ ਕਰਕੇ ਮੈਂ ਡਿਸਾਈਡ ਕੀਤਾ that I am going to deliver a speech on this particular day, ਠੀਕ ਆ। ਇਹਦੇ 'ਚ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਮੇਰੇ ਟੀਚਰ ਨੇ ਮੈਨੂੰ ਜਿਹੜਾ ਹੈਗਾ ਮੋਟੀਵੇਟ ਕੀਤਾ, ਹਨਾ। ਮੋਟੀਵੇਟ ਕਰਨਾ ਇੱਕ ਪੋਜ਼ਿਟਿਵ ਟਰਮ ਦੇ ਵਿੱਚ ਹੋਗੀ, ਹਨਾ। ਇਨਫੋਰਸ ਕਰਨਾ ਨੈਗੇਟਿਵ ਟਰਮ ਦੇ ਵਿੱਚ ਹੋ ਗਿਆ ਕਿ ਟੀਚਰ ਨੇ, ਹੁਣ ਤੁਸੀਂ ਕਲਾਸ ਦੇ ਵਿੱਚ ਜੇਕਰ ਜਿਹੜੇ ਵੀ ਬੱਚੇ ਕਲਾਸ ਦੇ ਵਿੱਚ ਹਨਾ ਟੌਪਰਸ ਰਹੇ ਆ ਉਹਨਾਂ ਦੇ ਨਾਲ ਹਮੇਸ਼ਾ ਹੁੰਦਾ ਹੈ ਕਿ ਉਹ ਕੁਛ ਕਰਨਾ ਚਾਹਣ ਨਾ ਚਾਹਣ, ਟੀਚਰ ਹਮੇਸ਼ਾ ਧੱਕੇ ਨਾਲ ਉਹਨਾਂ ਦੇ ਨਾਮ ਲਿਖ ਦਿੰਦੇ ਹੁੰਦੇ ਸੀ। ਸੋ ਯੂ ਕੈਨ ਟਾਕ ਅਬਾਊਟ ਦੈਟ ਐਜ਼ ਵੈਲ ਕਿ ਮੇਰੇ ਟੀਚਰ ਨੇ ਮੈਨੂੰ ਜਿਹੜਾ ਹੈਗਾ ਇਨਫੋਰਸ ਕੀਤਾ ਜਾਂ ਮੇਰੇ ਟੀਚਰ ਨੇ ਮੈਨੂੰ ਜਿਹੜਾ ਹੈਗਾ ਪਰਸੂਏਡ ਕੀਤਾ ਕਾਹਦੇ ਵਾਸਤੇ, ਟੂ ਡਿਲੀਵਰ ਦਿਸ ਸਪੀਚ। ਗਿਵ ਦੀ ਜਗ੍ਹਾ ਤੇ ਆਪਾਂ ਵਰਡ ਕੀ ਯੂਜ਼ ਕਰ ਸਕਦੇ ਹੈਗੇ ਆ, ਡਿਲੀਵਰ ਕਰਨਾ, ਠੀਕ ਹੈ, ਹਨਾ। ਸੋ ਆਪਾਂ ਕਿਊ ਕਾਰਡ ਸਟਾਰਟ ਕਰਦੇ ਹੈਗੇ ਆ। ਤਾਂ ਮੈਂ ਕਿਹਾ ਵੀ ਆਪ ਗਿਵਨ,
मैं दिते है गया has have plus verbs third form. तो मैं क्या भी I've given many speeches in my life and today I'm going to talk about one of my most favorite ones, and this is the speech that I delivered when I was in 8th standard, and I vividly remember that I delivered this speech on 5th of June, which is World Environmental Day, and as you can guess this speech was about the environment. ਦੱਸਦਾ ਜੀ ਹਨਾ। ਤਾਂ ਮੈਂ ਸਿੰਪਲ ਹੁਣ ਦੇਖੋ ਆਪਾਂ ਇੱਥੇ vocab ਦਾ word ਜਿਹੜਾ ਬੱਚੇ use ਕਰਦੇ ਹੈਗੇ ਆ vividly ਕਿਉਂ ਮੈਨੂੰ clearly ਯਾਦ ਹੈ, ਮੈਨੂੰ ਪਤਾ ਹੈਗਾ ਕਿ 5 ਜੂਨ ਨੂੰ ਜਿਹੜਾ ਹੈਗਾ environment day ਹੁੰਦਾ ਹੈ ਤੇ ਉਸੇ ਦਿਨ ਮੈਂ speech deliver ਕੀਤੀ ਸੀ, ਤਾਂ ਕਰਕੇ ਮੈਨੂੰ ਇਹ ਚੀਜ਼ ਕੀ ਹੈ, ਇਹ ਚੀਜ਼ ਮੈਨੂੰ clearly ਯਾਦ ਹੈਗੀ ਆ। ਠੀਕ ਹੈ, ਹੁਣ ਮੈਂ ਅੱਗੇ ਮੂਵ ਕੀਤਾ, ਮੈਂ ਕਿਹਾ ਵੀ in this speech I've talked about many things and I wanted to aware my peer group and also my fellow students about the environmental problem, है ना। अपने कोले आ वाला जेड़ा क्यू सीगा कि why you gave the speech, ਤਾਂ मैं why ਦੇ ਵਿੱਚ ਕਹਿ ਸਕਦੀ ਹੈਗੀ ਹੂੰ कि I wanted to aware fellow students, ਤਾਂ ਮੇਰੇ ਜਿਹੜੇ ਨਾਲ ਪੜ੍ਹਦੇ ਬੱਚੇ ਸੀਗੇ ਉਹਨਾਂ ਨੂੰ ਮੈਂ ਕੀ ਕਰਨਾ ਚਾਹੁੰਦੀ ਸੀ, ਅਵੇਅਰ ਕਰਨਾ ਚਾਹੁੰਦੀ ਸੀ ਕਾਦੇ ਬਾਰੇ ਵਿੱਚ, about environmental problems and methods to deal with such problems. ਤੁਸੀਂ ਇਹ ਵੀ ਕਹਿ ਸਕਦੇ ਹੈਗੇ ਹੋ ਨਾ। So I wanted to aware them about the environmental problems and this was the very reason why I decided to give this speech. ਠੀਕ ਹੈ ਜੀ, ਹੁਣ ਮੈਂ ਦੱਸਿਆ ਕਿ ਮੈਂ ਕੀ ਕਿਆ ਉਸ ਸਪੀਚ ਦੇ ਵਿੱਚ, ਹਨਾ। ਮੈਂ ਕਿਹਾ ਵੀ in that speech I've talked about, ਹੁਣ ਤੁਸੀਂ ਦੇਖੋ ਜਿੰਨੇ ਵੀ ਤੁਸੀਂ pollutions ਦੀ ਗੱਲ ਕੀਤੀ ਹੈਗੀ ਆ, air, water, soil, noise, ਹਨਾ। ਤਾਂ ਮੈਂ ਕਿਹਾ ਵੀ in that particular speech I've talked about air, water, soil and noise pollution. I gave them the reasons behind these pollutions and how we can control these pollution or how we can reduce, है ना। reduce ਦਾ synonym ਕੀ ਹੋ ਗਿਆ ਬੱਚੇ, mitigate ਕਰਨਾ। ਤਾਂ ਆ ਤੁਹਾਡੀ vocab ਹੋਗੀ, how we can mitigate such issues. So I've told or I've suggested my friends to reduce the usage of private vehicles so that we can cut off the greenhouse gases, है ना। तो तुसी vocab ਦਾ word ਕੀ add कर लिया, greenhouse gases, है ना। ਇੱਥੇ ਜੇ ਤੁਸੀਂ ਹੋਰ ਦੱਸਣਾ ਹੋਵੇ ਤਾਂ ਕਾਰਬਨ ਡਾਈਆਕਸਾਈਡ ਦੀ ਗੱਲ ਕਰ ਲਿਆ, है ना। ਇੱਥੇ ਦੇਖੋ ਇੱਕ word use ਕਰ ਸਕਦੇ ਹਾਂ, reduce the emission of, emission ਕੀ ਹੋ ਗਿਆ, produce ਹੋਣਾ। so one can reduce the emission of greenhouse gases, one can plant more trees or people can go with the afforestation, है ना। फिर ਆਪਾਂ ਹੋਰ ਕੀ ਕਹਿ ਸਕਦੇ ਹਾਂ, ਹੋਰ ਕੀ ਕੀਤਾ ਜਾ ਸਕਦਾ ਹੈਗਾ, one can switch to public vehicles for reducing air pollution, ठीक है। so ਆਪਾਂ ਕਹਿ ਸਕਦੇ ਹਾਂ one can save water। ਤਾਂ ਆ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ in the form of sentences ਆਪਣੇ क्यू कार्ड ਦੇ ਵਿੱਚ ਐਡ ਕਰ ਸਕਦੇ ਹੈਗੇ ਹੋ, ਹਨਾ। ਤਾਂ ਮੈਂ ਕਿਹਾ ਵੀ during while I was talking about this particular speech, I've told my friends that there are many reasons behind air, soil, water or noise pollution and we can take many steps in order to mitigate these problems. First of all, one should always go for the afforestation and should plant more trees. Other thing is that mankind can switch to public vehicles rather than private vehicles so that emission of greenhouse gases can be reduced. दोनों point add करते हैं ना। Saving water is another essential thing that we should try to do. As my friends and all my friends and teachers were of same age, I believed that they can contribute a lot for the protection of environment and this was the very reason why I delivered this speech. ठीक है जी, follow up questions से move करते हैं राजे। ਤਾਂ ਆਪਣੇ follow ups ਕੀ ਕਹਿੰਦੇ ਹੈਗੇ ਆ, why do people get nervous when they speak in public? ਤਾਂ ਮੈਂ ਕਿਹਾ ਵੀ it is natural,
है ना। हर किसी इंसान ना कदे इदा हुंदा आ दैट व्हेन यू हैव टू स्पीक इन फ्रंट ऑफ लाइक 10 people you get nervous. So मैं क्या it is really common that people get nervous because they have the fear of insecurity or they feel that they may make mistakes when they are talking in front of public. ठीक है जी. How can they improve their public speaking skills? Practice. है ना, ਤੁਸੀਂ ਇੱਥੇ ਈਡੀਅਮ ਵੀ ਪਾ ਸਕਦੇ ਹੈਗੇ ਹੋ, ਕਿਹੜਾ ਪ੍ਰੈਕਟਿਸ ਮੇਕਸ ਅ ਮੈਨ ਪਰਫੈਕਟ, ਹੈ ਨਾ। ਔਰ ਮੈਨ ਮੈਨੂੰ ਜ਼ਿਆਦਾ ਪਸੰਦ ਨਹੀਂ ਹੈਗਾ, ਆਪਾਂ ਕਹਿ ਸਕਦੇ ਪ੍ਰੈਕਟਿਸ ਮੇਕਸ ਅ ਪਰਸਨ ਪਰਫੈਕਟ। So मैं क्या भी as it is true that practice makes a person perfect, so I think one should always go on practicing. He or she can give the speech in front of their friends and family, and afterwards they can move to a bigger group of public. ठीक है जी. Why do people give speech to children? बच्चों को क्यों देंगे speech? In order to inculcate some good values in that, है ना, ਉਹਨਾਂ ਦੇ ਵਿੱਚ ਚੰਗੀਆਂ ਵੈਲਿਊਜ਼ ਪਾਉਣ ਦੇ ਵਾਸਤੇ ਲੋਕ ਕੀ ਕਰਦੇ ਹੈਗੇ ਆ, ਬੱਚਿਆਂ ਨੂੰ ਸਪੀਚ ਦਿੰਦੇ ਹੈਗੇ ਆ। They also tell them about the moral and ethical values so that their children can become good individuals in the future. What kind of people often give speeches? ਤਾਂ ਮੈਂ ਕਿਹਾ ਵੀ I think politicians are the people who always give speeches because public appearance is crucial for them. Apart from that, social media influencers and other people who want to send their message to wider generation or to wider public, they always try to give speeches. ठीक है जी. ਸੋ ਇਹਦੇ ਨਾਲ ਹੀ ਰਾਜੇ ਆਪਣਾ ਜਿਹੜਾ ਹੈਗਾ ਹੈ ਕਿਊ ਕਾਰਡ ਜਿਹੜਾ ਹੈਗਾ ਡਨ ਹੋ ਗਿਆ ਹੈ। ਆਈ ਹੋਪ you are able to understand each and every part of this particular cue card. Thank you everyone for joining us and keep subscribing our channel. Thank you.